ਪੰਜਾਬ ਦੇ ਉਪ ਮੁੱਖਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਜਾਣਗੇ ਫਾਜ਼ਿਲਕਾ ਦੇ ਕਈ ਪਿੰਡਾਂ ਵਿੱਚ ਕਰਨਗੇ ਸੰਗਤ ਦਰਸ਼ਨ ਸੁਣਨਗੇ ਲੋਕਾਂ ਦੀਆਂ ਸਮੱਸਿਆਵਾਂ ਅੰਮ੍ਰਿਤਸਰ ਪਹੁੰਚੇ ਡਿਪਟੀ ਸੀਐਮ ਸੁਖਬੀਰ ਬਾਦਲ ਦਾ ਅਕਾਲੀ ਦਲ ਤੇ ਬੀਜੇਪੀ ਦੇ ਗਠਜੋੜ ਨੂੰ ਲੈ ਕੇ ਦੋ ਟੁਕ ਬਿਆਨ ਕਿਹਾ ਬੀਜੇਪੀ ਨੂੰ ਮਿਲਣਗੀਆਂ 23 ਹੀ ਸੀਟਾਂ ਖਡੂਰ ਸਾਹਿਬ ਵਿੱਚ ਜ਼ਿਮਨੀ ਚੋਣ ਲਈ ਕੱਲ੍ਹ ਨੂੰ ਪੈਣਗੀਆਂ ਵੋਟਾਂ ਚੋਣ ਕਮਿਸ਼ਨ ਹੋਇਆ ਚੌਕਸ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਲੋਕਾਂ ਨੂੰ ਹਲਕਾ ਖਾਲੀ ਕਰਨ ਦੇ ਹੁਕਮ ਦਿੱਤੇ ਅਕਾਲੀ ਦਲ ਦੇ ਰਵਿੰਦਰ ਸਿੰਘ ਬ੍ਰਹਮਪੁਰਾ ਸਮੇਤ ਚੋਣ ਮੈਦਾਨ 'ਚ ਨੇ 7 ਉਮੀਦਵਾਰ ਖਡੂਰ ਸਾਹਿਬ ਜ਼ਿਮਨੀ ਚੋਣਾਂ ਲਈ ਪੰਜਾਬ ਚੋਣ ਕਮਿਸ਼ਨਰ ਦੀ ਅਪੀਲ ਆਪਣੇ ਨਾਲ ਪਛਾਣ ਲਈ ਸਹੀ ਪਛਾਣ ਪੱਤਰ ਜ਼ਰੂਰ ਲੈ ਕੇ ਵੋਟ ਪਾਉਣ ਪਹੁੰਚਣ ਲੋਕ ਕੱਲ੍ਹ ਨੂੰ ਪੈਣੀਆਂ ਨੇ ਵੋਟਾਂ 16 ਫਰਵਰੀ ਨੂੰ ਆਉਣਗੇ ਨਤੀਜੇ ਸਾਂਝੀ ਸੰਸਦੀ ਕਮੇਟੀ ਅੱਜ ਜਾਏਗੀ ਅੰਮ੍ਰਿਤਸਰ ਹੋਟਲ ਹਯਾਤ ਵਿੱਚ ਸਵੇਰੇ 10 ਵਜੇ ਕਰ ਸਕਦੇ ਨੇ ਸਰਹੱਦੀ ਇਲਾਕੇ ਦੇ ਵਿਧਾਇਕਾਂ ਨਾਲ ਮੁਲਾਕਾਤ ਇਲਾਕਿਆਂ ਦੇ ਕਿਸਾਨਾਂ ਦੀ ਸਮੱਸਿਆਵਾਂ ਬਾਰੇ ਹੋਵੇਗੀ ਚਰਚਾ ਨਾਲ ਹੀ ਕਿਸਾਨਾਂ ਨਾਲ ਵੀ ਕਰ ਸਕਦੇ ਨੇ ਮੁਲਾਕਾਤ ਨਾਮਧਾਰੀ ਸਮਾਜ ਦੇ ਸਤਿਗੁਰੂ ਰਾਮ ਸਿੰਘ ਦੇ 200ਵੇਂ ਪ੍ਰਕਾਸ਼ ਉਤਸਵ ਤੇ ਪੰਜਾਬ ਸਰਕਾਰ ਵੱਲੋਂ ਹੋਵੇਗਾ ਸਮਾਗਮ ਲੁਧਿਆਣਾ ਦੇ ਭੈਣੀ ਸਾਹਿਬ ਵਿੱਚ ਕੀਤਾ ਗਿਆ ਹੈ ਸਮਾਗਮ ਦਾ ਪ੍ਰਬੰਧ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮਹਿਮਾਨ ਵਜੋਂ ਕਰਨਗੇ ਸ਼ਿਰਕਤ ਫਰੀਦਕੋਟ ਵਿੱਚ ਕੈਪਟਨ ਅਮਰਿੰਦਰ ਸਿੰਘ ਦੂਸਰੇ ਦਿਨ ਕਾਂਗਰਸ ਦੀ ਧੜੇਬੰਦੀ ਖੁੱਲ੍ਹ ਕੇ ਆਈ ਸਾਹਮਣੇ ਕਾਂਗਰਸ ਦੇ ਕੁਝ ਆਗੂਆਂ ਨੇ ਕੈਪਟਨ ਦੇ ਕਾਫਲੇ ਨੂੰ ਰੋਕਿਆ ਕੈਪਟਨ ਕੋਲ ਦਰਜ ਕਰਵਾਇਆ ਵਿਰੋਧ ਯੂਥ ਆਗੂ ਸੰਨੀ ਬਰਾੜ ਦੇ ਧੜੇ ਨੇ ਕੁਸ਼ਲਦੀਪ ਢਿੱਲੋਂ ਦੇ ਖਿਲਾਫ਼ ਪ੍ਰਗਟਾਈ ਨਾਰਾਜ਼ਗੀ ਕੈਪਟਨ ਨੇ ਨਾਰਾਜ਼ਗੀ ਦੀਆਂ ਗੱਲਾਂ ਨੂੰ ਨਕਾਰਿਆ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਚਰਨਜੀਤ ਚੰਨੀ ਨੇ ਦਿੱਲੀ ਵਿੱਚ ਰਾਹੁਲ ਗਾਂਧੀ ਨਾਲ ਕੀਤੀ ਮੁਲਾਕਾਤ ਰਾਹੁਲ ਨੇ ਚੰਨੀ ਨੂੰ ਵਿਧਾਨ ਸਭਾ ਅੰਦਰ ਨਸ਼ਾ ਕਿਸਾਨੀ ਤੇ ਬੇਰੁਜ਼ਗਾਰੀ ਦਾ ਮੁੱਦਾ ਚੁੱਕਣ ਦੀ ਦਿੱਤੀ ਸਲਾਹ ਪੰਜਾਬ 'ਚ ਆਮ ਆਦਮੀ ਪਾਰਟੀ ਵੱਲੋਂ ਕੌਣ ਹੋਵੇਗਾ ਸੀਐਮ ਅਹੁਦੇ ਦਾ ਉਮੀਦਵਾਰ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੀ ਕਿਹਾ ਪੂਰੀ ਗੱਲਬਾਤ ਦੇਖੋ ਅੱਜ ਸ਼ਾਮੀ 7 ਵਜੇ ਜ਼ੀ ਪੰਜਾਬ ਹਰਿਆਣਾ ਹਿਮਾਚਲ ਦੇ ਖਾਸ ਪ੍ਰੋਗਰਾਮ ਡਾਇਰੈਕਟ ਵਿਦ ਦਿਨੇਸ਼ ਵਿੱਚ क्या आप दावेदार हैं पंजाब में 2017 के मुख्यमंत्री पद के लिए टाइम आने पे सब कुछ बता देंगे अभी एक साल है समय पे सबसे पहले जी पंजाबी को बताएंगे आप दे बैनर हेठ छपे संवेदनशील पोस्टरां ते पखी सियासत बीजेपी बोली आप पोस्टर ते करे अपना स्टैंड स्पष्ट आपने पहला अकाली दल नु अपना स्टैंड स्पष्ट करन दी दित्ती नसीहत कैप्टन ने कहा विवाद तो बाद आपने खिंचा अपना हाथ ਆਪ ਨੇਤਾ ਤੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਐਚ ਐਸ ਫੁਲਕਾ ਚੰਡੀਗੜ੍ਹ ਵਿੱਚ ਪੰਜਾਬ ਯੂਨੀਵਰਸਿਟੀ ਦੇ ਲਾਅ ਵਿਦਿਆਰਥੀਆਂ ਦੇ ਨਾਲ ਕੀਤੀ ਇੰਟਰੈਕਸ਼ਨ ਪ੍ਰੋਗਰਾਮ ਵਿੱਚ ਆਪ ਪਾਰਟੀ ਦੇ ਨੇਤਾ ਰਾਘਵ ਚੱਡਾ ਵੀ ਰਹੇ ਮੌਜੂਦ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨਵੇਂ ਚੁਣੇ ਗਏ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਮੈਂਬਰਾਂ ਨੂੰ ਅੱਜ ਚੁਕਾਉਣਗੇ ਸਹੁੰ ਕਰਨਾਲ ਵਿੱਚ ਹੋਵੇਗਾ ਸਹੁੰ ਚੁੱਕ ਸਮਾਗਮ ਕੈਬਨਿਟ ਮੰਤਰੀ ਓ ਪੀ ਧਨਖੜ ਸਮੇਤ ਕਈ ਸਾਂਸਦ ਤੇ ਵਿਧਾਇਕ ਰਹਿਣਗੇ ਮੌਜੂਦ ਹਿਸਾਰ ਵਿੱਚ ਅੱਜ ਤੋਂ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਣਗੇ ਕਿਸਾਨ ਕਪਾਹ ਦੀ ਬਰਬਾਦ ਹੋਈ ਫਸਲ ਦੇ ਮੁਆਵਜ਼ੇ ਤੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਦੇਣਗੇ ਧਰਨਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਤੇ ਕਿਸਾਨਾਂ ਦੇ ਕਰਜ਼ ਮਾਫ਼ ਕਰਨ ਦੀਆਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਹਰਿਆਣਾ 26 ਜਨਵਰੀ ਤੋਂ ਕੈਥਲ ਦੇ ਹੁੱਡਾ ਗਰਾਊਂਡ ਵਿੱਚ ਕਰੋ ਜਾਂ ਮਰੋ ਅੰਦੋਲਨ ਦੀ ਕਰੇਗੀ ਸ਼ੁਰੂਆਤ ਚੰਡੀਗੜ੍ਹ ਵਿੱਚ ਕੀਤਾ ਗਿਆ ਇਸ ਦਾ ਐਲਾਨ ਸ਼ਿਮਲਾ ਨਗਰ ਨਿਗਮ ਦੇ ਡਿਪਟੀ ਮੇਅਰ ਨੇ ਕਬੂਲਿਆ ਕਿ ਸ਼ਿਮਲਾ ਵਿੱਚ ਹਾਲੇ ਵੀ ਆ ਰਿਹਾ ਗੰਦਾ ਤੇ ਦੂਸ਼ਿਤ ਪਾਣੀ ਬੋਲੇ ਹੋਰ ਵੀ ਲੋਕ ਆ ਸਕਦੇ ਨੇ ਪੀਲੀਏ ਦੀ ਚਪੇਟ ਵਿੱਚ ਪੀਲੀਏ ਦੇ ਮੁੱਦੇ ਤੇ ਬੀਜੇਪੀ ਨੇ ਫਿਰ ਕਿਹਾ ਸੂਬਾ ਸਰਕਾਰ ਤੇ ਕੀਤਾ ਹਮਲਾ ਕਿਹਾ ਪੀਲੀਆ ਨੂੰ ਲੈ ਕੇ ਗੰਭੀਰ ਨਹੀਂ ਹੈ ਸਰਕਾਰ ਤਾਂ ਵਿਕਰਮਾਦਿੱਤਿਆ ਦਾ ਪਲਟਵਾਰ ਬੇਬੁਨਿਆਦ ਨੇ ਬੀਜੇਪੀ ਦੇ ਇਲਜ਼ਾਮ ਅੰਮ੍ਰਿਤਸਰ ਵਿੱਚ ਸ਼ਿਵ ਸੈਨਿਕਾਂ ਵੱਲੋਂ ਵੈਲੇਂਟਾਈਨ ਡੇ ਦਾ ਵਿਰੋਧ ਵੈਲੇਂਟਾਈਨ ਡੇ ਦੇ ਸਾੜੇ ਪੋਸਟਰ ਸ਼ਿਵ ਸੈਨਿਕਾਂ ਨੇ ਕਿਹਾ ਕਿ ਭਾਰਤੀ ਸੰਸਕ੍ਰਿਤੀ ਦੇ ਖਿਲਾਫ਼ ਹੈ ਵੈਲੇਂਟਾਈਨ ਡੇ ਕਿਸੇ ਵੀ ਕੀਮਤ ਤੇ ਨਹੀਂ ਮਨਾਉਣ ਦਿੱਤਾ ਜਾਵੇਗਾ ਇਹ ਦਿਨ ਸ਼ਹੀਦ ਲਾਂਸ ਨਾਇਕ ਹਨੁਮੰਤ ਥਾਪਾ ਦਾ ਅੱਜ ਹੋਵੇਗਾ ਅੰਤਿਮ ਸੰਸਕਾਰ ਕਰਨਾਟਕ ਜ਼ਿਲ੍ਹੇ ਦੇ ਪਿੰਡ ਬੇਤਾਦੁਰ ਵਿੱਚ ਸੈਨਿਕ ਸਨਮਾਨਾਂ ਨਾਲ ਦਿੱਤੀ ਜਾਵੇਗੀ ਹਨੁਮੰਤ ਥਾਪਾ ਨੂੰ ਅੰਤਿਮ ਵਿਦਾਈ ਕਰਨਾਟਕ ਸਰਕਾਰ ਪਰਿਵਾਰ ਨੂੰ 25 ਲੱਖ ਦੀ ਆਰਥਿਕ ਮਦਦ ਦਾ ਸੌਂਪਿਆ ਚੈੱਕ
गुजरात विच 2004 विच एनकाउंटर विच मारी गई इशरत जहां नू लश्करे तौयबा दहशतगर्द दसन वाले डेविड हेडली तो आज भी होवेगी पुछगिछ। वीडियो कॉन्फ्रेंसिंग के जरिए मुंबई कोर्ट विच होवेगी पेशी। बीजेपी की मंग, इशरत एनकाउंटर से कई साल तक झूठे प्रचार की राजनीति से माफी मंगे कांग्रेस। फाजिलका विच एक मझ दे कटे लई व्यापारी ने 2 करोड़ रुपए कीते ऑफर। 3 साल ते 5.5 फुट दे राजे दी मां राणो मझ 30 किलो तक दिंदी है दुध। सिमन दे उच्चे भा करके लगी है महंगी कीमत। अज बसंत पंचमी मौके पतंगा दिया दुकाना नाल सजे बाजार। पतंगा ते चढ़िया सियासी ते मनोरंजन जगत का रंग। बठिंडा शहर में प्रधानमंत्री मोदी दिया तस्वीरां वाले पतंगा दी मांग वधी। हनी सिंह कटरीना कैफ सलमान खान दिया तस्वीरां वाले पतंगा दी भी खूब है मांग। श्री आनंदपुर साहिब दे गुरुद्वारा गुरु का लाहौर विच हर साल बसंत पंचमी दे दिन सिखां दे 10वें गुरु श्री गुरु गोबिंद सिंह जी दे विआह पुरब मौके लगदा है जोड़ मेला। इस बार भी मनाया गया विशानो शौकत दे नाल विआह पुरब। विशाल नगर कीर्तन गुरुद्वारा आनंदपुर साहिब तो गुरु के लाहौर तक गया सजाया। भारत पाकिस्तान दरमियान धर्मशाला विच होने वाले T20 विश्व कप मुकाबले के खिलाफ शहीद सैनिकों के परिवार वालों का प्रदर्शन। पालमपुर तो धर्मशाला तक कड़ी गई तिरंगा यात्रा। कारगिल के शहीद सौरभ कालिया के पिता मैच वाले दिन करेंगे भुख हड़ताल। धर्मशाला विच 9 मार्च होने वाले T20 वर्ल्ड कप के बेहतर प्रदर्शन के लिए ओमन टीम हमीरपुर विच बहाएगी पसीना। अटल बिहारी खेल स्टेडियम विच 13 तो 15 फरवरी तक करेंगे अभ्यास। ऋषि धवन की अगुवाई विच भारतीय टीम के खिडारी भी प्रैक्टिस लिए उतरेंगे मैदान दे विच। सिटी ब्यूटीफुल दे सेक्टर 16 स्टेडियम विच पाकिस्तान तो आए वकीलां ते चंडीगढ़ बार काउंसिल विचाले होया क्रिकेट मुकाबला। मैच नूं दित्ता गया फ्रेंडशिप मैच दा नाम। मनाली विच जारी है जबरदस्त बर्फबारी। भारी बर्फबारी देख के सैलानी बेहद खुश। ज्यादा बर्फबारी होने नाल रस्ते भी हो सकते ने बंद, जिस नाल स्थानिक लोगों नूं करना पै सकदा है परेशानी का सामना।